नमस्कार दोस्तों, स्वागत है थोड़ा हॉट न्यूज़ इंडिया च। मैं हाँ थोड़ा कुमार अमित। दोस्तों जिदा कि तुसी सारे जानते हो, कुछ समा पहला हॉट न्यूज़ इंडिया वालों एक विशेष मुहिम स्टार्ट की गई सी, जिस विच वक वक सरकारी महकमियां दे विच हो रहे भ्रष्टाचार का पर्दाफाश किया गया। असी तुहानू कई महकमें हो रहे भ्रष्टाचार बारे जानू करवाया, जिदा कि पावरकॉम विभाग हो जाए या नगर निगम हो या फिर जलंधर इंप्रूवमेंट ट्रस्ट हो या फिर जलंधर तहसील हो। असी कई यहोजे महकमे तुहानू दसे भी जिथे किस ढंग के नाल उत्थों के मुलाजम ते कर्मचारी जड़े ने भ्रष्टाचार कर रहे हैं। अज अजिहे एक मामला तुहाडे सामने असी लैके आए हैं, बेहद चौंकाउण वाला मामला हैगा। एक मामला हैगा जिस दे विच की एक मुलाजम जिहड़ा कि तनखाह ते लैंदा रहा सरकार तो, पर काम करता रहा किसी अधिकारी का निजी ड्राइवर बन के। जी हाँ, तुम सुन के बहुत हैरान हो जाओगे भी ये मामला जिहड़ा हैगा है ये इतना गंभीर मामला है भी, और इस मामले दे विच शिकायत करन दे बावजूद अज तक उस दोषी अधिकारी के खिलाफ कोई कार्रवाई तक नहीं की गई। साढ़े नाल अज मौजूद ने नकोदर तो पर्यावरण वरण प्रेमी ते समाज सेवी गौरव जैन जी। गौरव जैन जी बहुत बहुत स्वागत है तुहाडा। धन्यवाद जी, हॉट न्यूज़ इंडिया का बहुत आभारी हां। गौरव जी, तुसी बड़े लंबे समय तो समाज सेवा दे विच लगे हुए हो, और पर्यावरण दी आपां गल करिए ते पर्यावरण दी साफ संभाल लई तुसी नैशनल ग्रीन ट्रिब्यूनल का भी दरवाज़ा खटखटाया। जिहड़ा वेस्ट मैनेजमेंट प्रोजेक्ट हैगा उहनू लैके तुसी बड़ी लंबी लड़ाई लड़ी, और वक् वक् मुद्दों नू लैके तुसी अपनी जिहड़ी इह लड़ाई है जारी रखी हुई है। पहले तो दसो ये मामला, अज का मामला जिहड़ा है ये की है, और किस तरीके दे नाल एक सरकारी मुलाजम दूजे सरकारी मुलाजम दे कोल प्राइवेट तौर पर काम करता रहा और तनखाह दूजे महकमे तो लैंदा रहा, की मामला की है? अमित जी, इस तरह जी ये तकरीबन ये गल है जी नगर कौंसल नकोदर दी, नगर कौंसल नकोदर दा साडा अपना फायर डिपार्टमेंट है जी। उस वेले अज तो तकरीबन 1.5-2 साल पहले योगेश नाँ का एक व्यक्ति जिहड़ा फायरमैन एज ए उत्थे नगर कौंसल नकोदर च भर्ती होया जी। उस समय दे मानजोग साढ़े ईओ जिहड़े सी रणदीप सिंह बड़ैज जी सीगे जी, क्योंकि वह भी कपूरथले सीगे, ते इह जिहड़ा योगेश नाँ का ड्राइवर फायर सर्विस च भर्ती कीता वह भी कपूरथला सीगा जी। उस करके इसनूं उत्थे रख्या गया जी। रखण दे बावजूद भी ये मैं पिछले कई समय तो ये वॉच किया देख रहा है भी वह फायर की इन्नी इंपोर्टेंट सर्विस होंदे सुंदे भी वह एज ए ड्राइवर एज ए निजी कामों वास्ते रणदीप सिंह बड़ैज जी की साड़ी ईओ आ उन्होंने ही रहा रहा पिछले 1.5-2 साल। मतलब ये हो गया भी क्योंकि फायरमैन तो बड़ी एक इंपॉर्टेंट जॉब है, टास्क है, क्योंकि एमरजेंसी सर्विसिज है, कितने भी कोई अग लग जाए, कोई अनसुखावी घटना हो जाए तो फायर ब्रिगेड ने उत्थे पहुंचना होंदा है। बिल्कुल, तो उस वेले इन्हों की जिहड़ी भूमिका है बहुत ज्यादा क्रूशल और बहुत ज्यादा महत्वपूर्ण हो जाती है, तो यह फिर वह उत्थे जांदा ही नहीं रहा बिल्कुल। देखो जी, जदों नगर कौंसल ईओ साहब अपनी ड्यूटी से आते उदों बतौर ड्राइवर उन्होंने नाल जी, उन्होंने को चार्ज मैथपुर लोहिया शाहकोट भी नाल सेगा, ये एज ए ड्राइवर उन्होंने निजी कामों वास्ते हमेशा उन्होंने नाल ही रहा। सरकारी अहदे ते जो नगर कौंसल नकोदर तैनात सेगा, सैलरी जी नगर कौंसल नकोदर फायर डिपार्टमेंट वालों जाती रही है, पर एज ए बतौर निजी कामों वास्ते उस समय ईओ रणदीप सिंह बड़ैज जी इन्हों अपने कामों वास्ते वरत रहे। इस संबंधी मैं मुख्यमंत्री पंजाब सरदार भगवंत सिंह मान जी को 5वें महीने 2022 दे विच एक कंप्लेंट फाइल की थी जी। उस कंप्लेंट होने के बावजूद भी अज लगातार 4 महीने तो 4 वारी मैं ADC ऑफिस UD जलंधर इस संबंधी बुलाया गया, और मैं हैरानी इस गल तुम दस रही मैं हो रही है भी 4 ही वारी मैं उस संबंध इस कंप्लेट संबंध उत्तर हाजिर होया, पर संबंधित महकमे का ना तो नगर कौंसल नकोदर चो कोई बंदा उत्तर जवाब देने वाली पहुंचा, ना ये ड्राइवर पहुंचे, ना फायर सर्विस का कोई इंसान आम आदमी पहुंचा। बहुत हैरानी वाली गल है दोस्तों, तुम सुनिया भाई किस तरीके दे नाल जिहड़ा भ्रष्टाचार इन्ना हावी हो चुका है। एक कहन नूं ही है भी जिहड़ी आम आदमी पार्टी सरकार कहिंदी है भी असीं हुण सारे महकमियां दे उप्पर पूरी नत्थ पाती है, किते कोई करप्शन नहीं हो रही है, पर अपने भ्रष्टाचारी अधिकारी ते कर्मचारी नूं बचाउण लई जलंधर प्रशासन दे भी लोग जिहड़े ने पूरी तरह साथ दे रहे ने। 4 वारी जिहड़े शिकायत करता है उह नकोदर तों चल के जलंधर आ जांदे ने, पर जिन्हां दे खिलाफ शिकायत है उह जां ਜਿਹੜੇ ਹੋਰ ਉਹਦੇ ਸੰਬੰਧਿਤ ਕਰਮਚਾਰੀ ਦੇ ਅਧਿਕਾਰੀ ਨੇ ਉਹਨਾਂ ਨੇ ਇੱਕ ਵਾਰ ਵੀ ਉੱਥੇ ਆਉਣ ਦੀ ਜ਼ਹਿਮਤ ਨਹੀਂ ਉਠਾਈ, ਔਰ ਉਹਨਾਂ ਦੇ ਖਿਲਾਫ ਅੱਜ ਤੱਕ ਕੋਈ ਕਾਰਵਾਈ ਨਹੀਂ ਕੀਤੀ ਗਈ। ਅਮਰ ਜੀ, ਮੈਂ ਤੁਹਾਨੂੰ ਦਿਖਾਉਣਾ ਚਾਹੁੰਦਾ, ਮਾਨਯੋਗ ਡਿਪਟੀ ਕਮਿਸ਼ਨਰ ਜਲੰਧਰ ਜੀ ਵੱਲੋਂ ਮੈਨੂੰ ਲੈਟਰ ਆਈ ਹੈ ਸੰਬੰਧੀ,
ਵੀ ਕਾਰਵਾਈ ਅਸੀਂ ਕਰ ਰਹੇ ਹਾਂ। ਏ ਡੀ ਸੀ ਆਫਿਸ ਤੋਂ ਮੈਨੂੰ 4 ਲੈਟਰਸ ਆ ਚੁੱਕੀਆਂ ਵਾ ਵੀ ਅਸੀਂ ਕਾਰਵਾਈ ਕਰ ਰਹੇ ਹਾਂ, ਮੈਨੂੰ ਬੁਲਾਇਆ ਜਾ ਰਿਹਾ। ਮਾਨਯੋਗ ਡਾਇਰੈਕਟਰ ਸਥਾਨਕ ਸਰਕਾਰਾਂ ਵੱਲੋਂ ਵੀ ਮੈਨੂੰ ਲੈਟਰ ਆਈ, ਅਸੀਂ ਕਾਰਵਾਈ ਕਰ ਰਹੇ ਹਾਂ, ਪਰ ਕਾਰਵਾਈ ਨਿਲ ਬੜਾ ਸਨਾਟਾ। 4-5 ਮਹੀਨਿਆਂ 'ਚ ਸਾਨੂੰ ਹੀ ਪਰੇਸ਼ਾਨ ਕੀਤਾ ਗਿਆ ਸੱਦ ਸੱਦ ਕੇ ਉੱਥੇ, ਜਦਕਿ ਸੰਬੰਧਿਤ ਡਿਪਾਰਟਮੈਂਟ ਦਾ ਕੋਈ ਵੀ ਬੰਦਾ ਉੱਥੇ ਹਾਜ਼ਰ ਨਹੀਂ ਹੁੰਦਾ। ਜਦੋਂ ਮੌਕੇ 'ਤੇ ਪਹੁੰਚਦੇ ਹਾਂ ਅਸੀਂ, ਉਦੋਂ ਸਾਨੂੰ ਇਹ ਕਿਹਾ ਜਾਂਦਾ ਉਹਨਾਂ ਨੂੰ ਕੋਈ ਕੰਮ ਜ਼ਰੂਰੀ ਆ ਗਿਆ ਸੀ, ਉਹਨਾਂ ਦੀ ਹੁਣੀ ਮੇਲ ਆ ਗਈ। ਜਦੋਂ ਅਸੀਂ ਆਪਣੇ ਵੱਲੋਂ ਕਹਿੰਦੇ ਜਨਾਬ ਤੁਸੀਂ ਸਾਨੂੰ ਵੀ ਇੰਟੀਮੇਸ਼ਨ ਦਿਆ ਕਰੋ, ਅਸੀਂ 25 ਕਿਲੋਮੀਟਰ ਚੱਲ ਕੇ ਆਉਂਦੇ, 25 ਕਿਲੋਮੀਟਰ ਵਾਪਸ ਜਾਂਦੇ, ਪੂਰੀ ਦਿਹਾੜੀ ਅਸੀਂ ਖਰਾਬ ਕਰਦੇ ਹਾਂ, ਪਰ ਉਹਨਾਂ ਕੋਲ ਕੋਈ ਜਵਾਬ ਇਸ ਗੱਲ ਨਹੀਂ ਹੁੰਦਾ। ਸ਼ਿਕਾਇਤਕਰਤਾ ਦੀ ਸਹੂਲਤ ਦਾ, ਸ਼ਿਕਾਇਤਕਰਤਾ ਦੀ ਪਰੇਸ਼ਾਨੀ ਦਾ ਕੋਈ ਮਤਲਬ ਇਹਨਾਂ ਨੂੰ ਲਿਆਜ ਹੀ ਹੈ? ਕੋਈ ਲਿਆਜ ਨਹੀਂ ਕੋਈ। ਪਰ ਦੂਜੀ ਗੱਲ ਇਹ ਵੀ ਕਿਤੇ ਨਾ ਕਿਤੇ ਇੰਜ ਵੀ ਤੇ ਜਾਪਦਾ ਗੌਰਵ ਜੀ, ਵੀ ਸ਼ਿਕਾਇਤਕਰਤਾ ਨੂੰ ਇੰਨਾ ਤੰਗ ਪਰੇਸ਼ਾਨ ਕਰਤਾ ਜਾਏ ਵੀ ਉਹ ਆਉਣਾ ਹੀ ਛੱਡ ਦੇਵੇ। ਇਹੀ ਕਾਰਨ ਆ ਜੀ, ਜੋ ਸਬੂਤ ਆ ਪਿਛਲੇ 4 ਮਹੀਨੇ ਦੇ ਸਬੂਤ ਤਾਂ ਮਿਟ ਜਾਣੇ, ਹੌਲੀ ਹੌਲੀ ਮਿਟ ਜਾਣੇ ਆ। ਇਹਨਾਂ ਦਾ ਮੇਨ ਏਮ ਹੀ ਇਹ ਆ ਵੀ ਅਸੀਂ 4 ਮਹੀਨੇ ਹੋਰ 5 ਮਹੀਨੇ ਲਾਈਏ ਵੀ ਸ਼ਿਕਾਇਤਕਰਤਾ ਮੌਕੇ 'ਤੇ ਨਾ ਪਹੁੰਚ ਸਕੇ। ਇਹ ਤਾਂ ਸਾਡਾ ਹੌਸਲਾ ਵਾ, ਸਾਡਾ ਜਿਗਰਾ ਵਾ, ਅਸੀਂ ਭ੍ਰਿਸ਼ਟਾਚਾਰ ਉਜਾਗਰ ਕਰ ਰਹੇ ਕਈ ਸਾਲਾਂ ਤੋਂ, ਅਸੀਂ ਇਹਨਾਂ ਜਾਨ ਨਹੀਂ ਛੱਡਣੀ, ਇਸ ਭੁਲੇਖੇ ਆ ਵੀ ਅਸੀਂ ਜਾਨ ਛੱਡ ਦੇਵਾਂਗੇ। ਪਰ ਇਹਦਾ ਜਿਹੜਾ ਇਨਸਾਫ ਆ, ਨਗਰ ਕੌਂਸਲ ਨਕੋਦਰ ਦੇ ਜਿੰਨੇ ਫੰਡ ਦੇ ਦੁਰਵਰਤੋਂ ਹੋਈ ਆ, ਇਹ ਜਾਂ ਤਾਂ ਨਗਰ ਕੌਂਸਲ ਆਪਣੇ ਭਰਪਾਈ ਕਰੂਗਾ ਹੀ, ਉਹ ਨਗਰ ਕੌਂਸਲ ਨਕੋਦਰ ਉਸ ਵੇਲੇ ਦੇ, ਜਾਂ ਇਹ ਯੋਗੇਸ਼ ਜਿਹੜਾ ਫਾਇਰਮੈਨ ਡੀਜੀ ਤੇ ਕਮਾਸ ਤੇ ਤਨਖਾਹ ਲੈ ਗਿਆ, ਉਹ ਆਪਣੀ ਜੇਬ 'ਚੋਂ ਨਗਰ ਕੌਂਸਲ ਨਕੋਦਰ ਜਮ੍ਹਾਂ ਕਰਾਊਗਾ। ਗੌਰਵ ਜੀ, ਕਿਤੇ ਨਾ ਕਿਤੇ ਦੇਖੋ ਇਹ ਬੜਾ ਹੀ ਮੈਂ ਕਹਿੰਦਾ ਦੁੱਖਦਾਈ ਗੱਲ ਹੈਗੀ ਹੈ ਵੀ ਜੇ ਕੋਈ ਬੰਦਾ ਕੋਈ ਕਰਪਸ਼ਨ ਨੂੰ ਉਜਾਗਰ ਕਰਨਾ ਚਾਹੁੰਦਾ ਹੈ, ਉਹਨੂੰ ਹੀ ਇੰਨਾ ਤੰਗ ਪਰੇਸ਼ਾਨ ਕਰ ਦਿੰਦੇ ਆ, ਇੰਨਾ ਹਰਾਸ ਕਰ ਦਿੰਦੇ ਆ ਵੀ ਉਹ ਮੁੜ ਕੇ ਕੰਪਲੇਂਟ ਕਰਨ ਲੱਗੇ ਹਜ਼ਾਰ ਵਾਰ ਸੋਚਦਾ। ਬਿਲਕੁਲ। ਦੂਸਰੀ ਗੱਲ, ਇਹਦੇ ਵਿੱਚ ਇੰਨਾ ਕੁਛ ਹੋਣ ਦੇ ਬਾਵਜੂਦ, ਕਿਉਂਕਿ ਦੇਖੋ ਸਿੱਧੇ ਤੌਰ ਦੇ ਉੱਪਰ ਐਮਰਜੈਂਸੀ ਸਰਵਿਸਿਜ਼ ਵਿੱਚ ਤੈਨਾਤ ਇੱਕ ਮੁਲਾਜ਼ਮ ਜਿਹੜਾ ਹੈਗਾ ਉਹ ਇੱਕ ਦੂਜੇ ਅਧਿਕਾਰੀ ਦੇ ਕੋਲ ਬਤੌਰ ਉਹਦਾ ਨਿੱਜੀ ਕਰਮਚਾਰੀ ਬਣ ਕੇ ਗਲਤ ਢੰਗ ਦੇ ਨਾਲ ਕੰਮ ਕਰਦਾ, ਤਨਖਾਹ ਇੱਧਰੋਂ ਲੈਂਦਾ ਹੈਗਾ ਅਤੇ ਉਹ ਆਪਣਾ ਕੰਮ ਦੇ ਨਾਲ ਵੀ ਧੋਖਾ ਕਰਦਾ, ਜਿਹੜਾ ਸਰਵਿਸ ਰੂਲਸ ਦੇ ਵਿੱਚ ਉਹਦੀ ਜਿਹੜੀ ਡਿਊਟੀ ਬਣਦੀ ਹੈ ਉਹਦਾ ਵੀ ਸਿੱਧੇ ਤੌਰ 'ਤੇ ਉਲੰਘਣ ਕਰ ਰਿਹਾ ਹੈਗਾ, ਪਰ ਬਾਵਜੂਦ ਇਸਦੇ ਜੇ ਚੀਜ਼ਾਂ ਸਾਫ਼ ਨਜ਼ਰ ਆ ਰਹੀਆਂ ਅਤੇ ਇਹ ਕਿਉਂ ਅਧਿਕਾਰੀ ਜਿਹੜੇ ਹੈਗੇ ਨੇ ਹਾਲੀ ਤੱਕਰ ਇਹ ਚੁੱਪੀ ਸਾਧਦੇ ਬੈਠੇ ਆ? ਸਰ, ਮੈਨੂੰ ਹੈਰਾਨੀ ਇਸ ਗੱਲ ਦੀ ਆ, ਮੈਂ ਜੀ ਮੈਂ ਤੁਹਾਨੂੰ ਇਸ ਗੱਲ ਨੂੰ ਅੱਗੇ ਲਿਆਉਣਾ ਚਾਹੁੰਦਾ ਵੀ ਇਹ ਫਾਇਰ ਸਰਵਿਸ ਮੈਨ ਜਿਹੜਾ ਯੋਗੇਸ਼ ਜੀ, ਉਹਦੀ ਤਨਖਾਹ ਬਣਦੀ ਨਹੀਂ ਕੋਦਰੋਂ, ਚਲੋ ਠੀਕ ਆ, ਉਹਦੀ ਹਾਜ਼ਰੀ ਕਿੱਦਾਂ ਉੱਥੇ ਲੱਗਦੀ ਰਹੀ ਆ? ਬਹੁਤ ਜ਼ਿਆਦਾ ਨਗਰ ਕੌਂਸਲ ਈਓ ਚੰਡੀਗੜ੍ਹ ਮੀਟਿੰਗ 'ਚ ਗਿਆ, ਨਗਰ ਕੌਂਸਲ ਈਓ ਲੋਹੀਆਂ ਆਪਣੀ ਜਾ ਰਿਹਾ, ਜਾਂ ਨਗਰ ਕੌਂਸਲ ਈਓ ਨਿੱਜੀ ਕੰਮਾਂ ਵਾਸਤੇ ਆਪਣੇ ਬਾਹਰ ਜਾ ਰਿਹਾ, ਉਹ ਬੰਦਾ ਦੀ ਹਾਜ਼ਰੀ ਉੱਥੇ ਕਿੱਦਾਂ ਲੱਗਦੀ ਰਹੀ ਹੈ? ਬੜਾ ਵੱਡਾ ਕੁਐਸਚਨ ਚਿੰਨ੍ਹ ਹੈ ਇਹ ਡਿਪਾਰਟਮੈਂਟ ਦੇ ਉੱਤੇ। ਉਸਦੀ ਜਿਹੜੀ ਬਣਦੀ ਸ਼ੀਟ ਬਣਦੀ ਆ ਸੈਲਰੀ ਸਲਿੱਪ, ਉਹ ਕਿੱਦਾਂ ਉਹਦੀ ਕੱਟ ਹੁੰਦੀ ਰਹੀ ਆ? ਇਹ ਵੀ ਬੜਾ ਵੱਡਾ ਜਾਂਚ ਦਾ ਵਿਸ਼ੇ ਆ। ਜਿਸ ਬੰਦਿਆਂ ਨੇ ਇਹਦੀ ਹਾਜ਼ਰੀ ਲਗਾਈ ਆ ਉਹ ਵੀ ਕਾਨੂੰਨ ਦੇ ਦਾਇਰੇ ਵਿੱਚ ਆਉਣੀ ਚਾਹੀਦੀ, ਉਹਨਾਂ ਨੂੰ ਵੀ ਸਜ਼ਾ ਉਨੀ ਮਿਲਣੀ ਚਾਹੀਦੀ ਜਿੰਨੀ ਨਗਰ ਕੌਂਸਲ ਦੇ ਬਤੌਰ ਈਓ ਨੂੰ ਜਾਂ ਯੋਗੇਸ਼ ਨਾਂ ਦੇ ਵਿਅਕਤੀ ਨੂੰ ਮਿਲਣੀ ਚਾਹੀਦੀ ਹੈ। ਅੱਜ ਵੀ ਤੁਹਾਡੇ ਨਾਲ ਇੱਦਾਂ ਹੀ ਹੋਇਆ ਵੀ ਅੱਜ ਤੁਸੀਂ ਆਏ ਅਤੇ ਅੱਜ ਵੀ ਤੁਹਾਨੂੰ ਇਹ ਕਹਿ ਕੇ ਵਾਪਸ ਤੋਰਤਾ ਗਿਆ ਵੀ ਈਓ ਸਾਹਿਬ ਵਿਅਸਤ ਨੇ? ਬਿਲਕੁਲ ਜੀ, 14-9 ਦੀ ਮੈਨੂੰ ਲੈਟਰ ਆਈ ਹੈ, 14-9 ਨੂੰ ਤੁਹਾਡੀ 11 ਵਜੇ ਤੁਹਾਡੀ ਉੱਥੇ ਤੁਸੀਂ ਹਾਜ਼ਰ ਹੋ, ਅਸੀਂ ਆਪਣੇ ਪੂਰੇ ਪਰੂਫ ਲੈ ਕੇ ਡਾਕੂਮੈਂਟ ਲੈ ਕੇ ਉੱਥੇ ਪਹੁੰਚੇ ਹਾਂ ਜੀ। 1 ਘੰਟਾ ਵੇਟ ਕੀਤੀ ਜੀ, ਸਾਨੂੰ ਉਹ ਪਤਾ ਲੱਗਾ ਵੀ ਈਓ ਸਾਹਿਬ ਦੀ ਮੇਲ ਆ ਗਈ ਆ, ਉਹ ਨਹੀਂ ਆ ਸਕਦੇ, ਅਸੀਂ ਉੱਦਾਂ ਹੀ ਸ਼ਰਮਿੰਦੇ ਹੋ ਕੇ ਵਾਪਸ ਆ ਗਏ। ਇਹਦਾ ਲਗਾਤਾਰ ਸਾਡਾ ਅੱਜ 4th ਵਾਰੀ ਹੋ ਚੁੱਕਾ। ਮਤਲਬ ਇਹਦਾ ਮਤਲਬ ਇਹ ਹੋ ਗਿਆ ਵੀ ਇਹ ਜਿਹੜੇ ਸਰਕਾਰੀ ਅਧਿਕਾਰੀ ਨੇ, ਸਰਕਾਰੀ ਬਾਬੂ ਨੇ, ਇਹਨਾਂ ਵਾਸਤੇ ਕਿੰਨਾ ਈਜ਼ੀ ਹੈ ਇਸ ਸਿਸਟਮ ਨੂੰ ਤੋੜ ਮਰੋੜਨਾ ਕਿ ਆਪਣੀ ਸਹੂਲਤ ਦੇ ਮੁਤਾਬਕ ਉਹਨੂੰ ਬੈਂਡ ਕਰਨਾ ਔਰ ਜਿਹੜਾ ਕਿ ਕੰਪਲੇਨੈਂਟ ਹੈ ਉਹਨੂੰ ਹਰਾਸ ਕਰਨਾ। ਇਨਸਾਫ ਅੰਮ੍ਰਿਤ ਜੀ ਲੈਣਾ ਬਹੁਤ ਔਖਾ, ਇਨਸਾਫ ਦੀ ਉਮੀਦ ਇਹ ਇੱਦਾਂ ਦੇ ਅਫਸਰ ਹੀ ਖਤਮ ਕਰਦੇ ਆ ਜਦੋਂ ਬੰਦਾ ਪਹੁੰਚਦਾ ਨਹੀਂ ਮੌਕੇ ਸਿਰ। ਇਹਦਾ ਵੀ ਸਾਫ਼ ਜ਼ਾਹਰ ਹੁੰਦਾ ਵੀ ਇਹਨਾਂ ਕੋਲ ਇਸ ਗੱਲ ਦਾ ਕੋਈ ਜਵਾਬ ਨਹੀਂ ਹੈਗਾ, ਇਹਨਾਂ ਨੇ ਆਪਣੇ ਮੁਲਾਜ਼ਮ ਨੂੰ ਬਚਾਉਣਾ ਵਾ, ਇਸ ਕਰਕੇ ਕੰਪਲੇਂਟ ਨੂੰ ਪਰੇਸ਼ਾਨ ਕਰੋ, ਤੰਗ ਕਰੋ, ਉਹ ਆਉਣਾ ਬੰਦ ਹੋ ਜਾਵੇ, ਇਹਨਾਂ ਦੀ ਸੋਚ ਹੀ ਇਹ ਆ। ਗੌਰਵ ਜੀ, ਜਿਸ ਤਰ੍ਹਾਂ ਹੁਣ ਇਹ ਤੁਹਾਡੇ ਨਾਲ ਇੱਦਾਂ ਹੋ ਗਿਆ, ਹੁਣ 5ਵੀਂ ਵਾਰ ਤਰੀਕ ਪਏਗੀ, ਤੁਹਾਨੂੰ ਅਗਰ ਇਨਸਾਫ਼ ਨਹੀਂ ਮਿਲਦਾ ਤਾਂ ਫਿਰ ਤੁਹਾਡਾ ਨੈਕਸਟ ਜਿਹੜਾ ਹੈਗਾ ਉਹ ਲਾਈਨ ਆਫ ਐਕਸ਼ਨ ਕੀ ਹੋਏਗਾ? ਦੇਖੋ, ਨੈਕਸਟ ਜੀ ਮੈਂ ਤੁਹਾਨੂੰ ਫਿਰ ਵੀ ਦੱਸਣਾ ਚਾਹੁੰਦਾ, ਇਸ ਸੰਬੰਧੀ ਮੈਂ ਮੁੱਖ ਮੰਤਰੀ ਪੰਜਾਬ ਤੋਂ ਲੈ ਕੇ SDM ਨਕੋਦਰ, EO ਨਕੋਦਰ ਤੱਕ ਜਿਹੜੇ ਮੌਜੂਦਾ ਵਾ ਸਾਰਿਆਂ ਨੂੰ 1-1 ਲੈਟਰ ਕੱਢ ਚੁੱਕਾ। ਇਸ ਤੋਂ ਬਾਅਦ ਜਸਟ ਜੋ ਮੇਰੇ ਨਾਲ ਹੋਇਆ ਇਸ ਸੰਬੰਧੀ ਮੈਂ ਫਿਰ ਸਾਰੀ ਜੋ ਇਹਨਾਂ ਨੇ ਮੇਰੇ ਨਾਲ ਕੀਤਾ, ਮੈਨੂੰ ਹਰਾਸ ਕੀਤਾ, ਮੈਨੂੰ ਪਰੇਸ਼ਾਨ ਕੀਤਾ, ਇਸ ਸੰਬੰਧੀ ਫਿਰ ਮੈਂ ਕੰਪਲੇਂਟ ਬਣਾ ਕੇ ਮਾਨਯੋਗ ਮੁੱਖ ਮੰਤਰੀ ਪੰਜਾਬ ਨੂੰ ਫਿਰ ਪਾਵਾਂਗਾ ਵੀ ਆਮ ਆਦਮੀ ਸਰਕਾਰ ਨੇ ਜੋ ਕਿਹਾ ਉਹ ਨਹੀਂ ਕੀਤਾ, ਜੇ ਹਾਲਾਤ ਇਹ ਜੋ ਤੁਹਾਨੂੰ ਦੱਸ ਰਿਹਾ ਮੈਂ ਜੀ। ਦੋਸਤੋ, ਤੁਸੀਂ ਸੁਣਿਆ ਔਰ ਵਾਕਈ ਇਹ ਹੈਰਾਨ ਅਤੇ ਪਰੇਸ਼ਾਨ ਕਰਨ ਵਾਲਾ ਇੱਕ ਮਾਮਲਾ ਹੈ। ਇੱਥੋਂ ਸਾਬਤ ਹੁੰਦਾ ਹੈ ਵੀ ਕਿਸ ਤਰੀਕੇ ਦੇ ਨਾਲ ਜਿਹੜੇ ਕੋਈ ਵਿਸਲ ਬਲੋਰ ਨੇ, ਕੋਈ ਸ਼ਿਕਾਇਤਕਰਤਾ ਨੇ, ਜਿਹੜੇ ਭ੍ਰਿਸ਼ਟਾਚਾਰ ਨੂੰ ਉਜਾਗਰ ਕਰਦੇ ਨੇ, ਉਹਨਾਂ ਲੋਕਾਂ ਨੂੰ ਕਿਸ ਤਰੀਕੇ ਨਾਲ ਉਹਨਾਂ ਦੇ ਮਨੋਬਲ ਨੂੰ ਤੋੜਿਆ ਜਾਂਦਾ ਹੈ, ਉਹਨਾਂ ਨੂੰ ਕਿਸ ਤਰੀਕੇ ਦੇ ਨਾਲ ਡਿਸਕਰੇਜ ਕੀਤਾ ਜਾਂਦਾ ਹੈ ਵੀ ਭਾਈ ਤੁਸੀਂ ਕਰਪਸ਼ਨ ਉਜਾਗਰ ਕੀਤਾ ਅਤੇ ਇਹ ਤੁਸੀਂ ਬਹੁਤ ਵੱਡੀ ਗਲਤੀ ਕਰ ਬੈਠੇ ਹੋ,
जिहड़े बंदे करप्शन कर रहे ने वह तो प्यारे ने अधिकारियों के सरकार के वो राज दुलारे ने ते उना दे खिलाफ तुसी क्यों इदा दे काम कर रहे हो। सो उना नू बड़े प्यार दे नाल बड़े ही एक जिदा कहा जाता ना बई एक सोची समझी रणनीति के तहत उना नू हरास किया जाता है ता जो वो हौसला हार के अपने घर बह जान। उना नू लगे भी इत्थे हुण इंसाफ नहीं मिल सकता। पंजाब की आम आदमी पार्टी सरकार और सीएम भगवंत मान के कोल लोगों को बहुत आसा तो उम्मीदा है और असी समझते हाँ कि ये एक एहोजा मामला है भी जिन्हों लैके जलंधर के डीसी नू तुरंत कड़ा संज्ञान लेंदे हुए सुओ मोटो एक्शन लेंदे हुए जेड़े भी दोषी अधिकारी ने और इस मामले खास तौर पर चार बारी समनिंग होने भी जे कोई नहीं पहुँच रहा उन्होंने खिलाफ उन्होंने बनती कार्रवाई की जाए ता जो जी आम जनता के अंदर जोड़ा एक अक्स खराब हो रहा है सरकारी महकमिया का सरकार का वो दोबारा बहाल हो सके। हैलो रणधीर जी बोल रहे जी। नकोदर कौंसल चो नगर कौंसल चो फायरमैन की ड्यूटी निभांदा मुंडा योगेश जिहड़ा कि तुहाडे जिहड़े पुराने ईओ साहब सी उहनां नाल बतौर ड्राइवर उत्थे चलदा रिहा ते तनखाह सारी फायर डिपार्टमेंट तो लेंदा रहा। उस मामले लैके अज भी तरीक सी ते इस तो पहले भी चार तरीकां ते कहिंदे असीं जांदे रहे आ ते अधिकारी कोई नहीं आंदे ते सर भी तुहानूं नहीं लगदा भी इह सीरियस मैटर हैगा? इस तरह है जी साडी आपां अज उहनां तों उहदी नैक्सट डेट मंगी है जी। उहदा कारण इह आ कि साडे 19 तरीक नूं फंक्शन आ पूरे इंडिया च सारियां सिटीज च हो रहा है जी जी। सारा स्टाफ मेरा उधर लगा आ जी कहिंदा जी कुछ चीज नजर आंदी है ना सर क्योंकि तुहाडे डिपार्टमेंट दे विच अगर कोई इदां दी गल होई है रणदीप जी सत श्रीकाल जी। मैं कुमार अमित बोल रहा जी HNI TV तो जी हॉट न्यूज इंडिया तो जी। HNI TV तो बोल रहे जी पत्रकार कुमार अमित जी हॉट न्यूज इंडिया तो जी। रणदीप जी एक तुहाडे खिलाफ कंप्लेंट कीती हुई है नकोदर तो गौरव जैन होना वालों भी तुसी नकोदर नगर कौंसल च तैनात एक योगेश कुमार नाम दे फायरमैन नू बतौर निजी ड्राइवर तुसी उन्हूं उत्थे उहदियां सेवावां लैंदे रहे हो इहदे बारे पुछना सी। मेरी उत्थे बदली नू 2.5 महीने हो गए आ उत्थे ही आ मैं तैनू कदी अपने नाल रख्या ही नहींगा जो जाना हुंदा सी ना अपने ड्यूटी ते हांजी जी ओ कपूरथले तो मेरे नाल चल जांदा सी। ईवन के फायर अफसर जिहड़ा वा साडा जी उत्थे ओ करतारपुर आउंदा ओ वी उत्थे चौंक च आ जांदा सी इकट्ठे आ जांदे सी हांजी जी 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 जी। देन इन बिटवीन जे शामी किते वारी रोज नहीं हांजी जी हफ्ते जदों किते ओहदी ड्यूटी ओदों खतम हुंदी सी 9 बजे क्योंकि ओहदा घर ते मेरे ਘਰ ਤਾਂ ਬਹੁਤਾ ਫਰਕ ਨਹੀਂ ਹੈਗਾ ਹਾਂਜੀ ਜੀ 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 ਕਿਲੋ ਡੇਢ ਕਿਲੋਮੀਟਰ ਹੋਣਾ ਰਿਹਾ ਹੈ ਸ਼ਦੀ ਕਪੂਰ ਉਹ ਮੇਰੇ ਨਾਲ ਆਓ ਜਾਂਦਾ ਹੁੰਦਾ ਸੀ ਚੱਲ ਜਾਂਦਾ ਸੀ ਇਸ ਤੋਂ ਵੱਧ ਕੁਛ ਨਹੀਂ ਹੈਗਾ। ਮਤਲਬ ਜੋ ਕੰਪਲੇਂਟ ਹੈ ਤੁਹਾਡੇ ਖਿਲਾਫ ਉਹ ਮਤਲਬ ਬਿਲਕੁਲ ਝੂਠੀ ਤੇ ਬੇਬੁਨਿਆਦ ਹੈ ਤੁਹਾਡੇ ਮੁਤਾਬਕ? ਮਤਲਬ ਮੈਂ ਤੁਹਾਨੂੰ ਦੱਸ ਇਹ ਨਹੀਂ ਹੈਗਾ ਝੂਠੀ ਤੇ ਚਲੋ ਹੈ ਜਿਹੜੀ ਮੈਂ ਸਚਾਈ ਦੱਸੀ ਆ ਵੀ ਉਹ ਜਦੋਂ ਵੀ ਕਦੀ ਮਤਲਬ ਕਿ ਤੁਸੀਂ ਸਮਝ ਨਾ ਵੀ ਜਦੋਂ ਉਹਨੇ ਕਪੂਰਥਲੇ ਜਾਣਾ ਹੁੰਦਾ ਸੀ ਉਹ ਪੁੱਛ ਲੈਂਦੇ ਸਰ ਜਿਦਾਂ ਤਾਂ ਫਾਇਰ ਅਫਸਰ ਸਾਹਿਬ ਤੁਸੀਂ ਕਪੂਰਥਲੇ ਜਾਣਾ ਹੁਣ ਜੀ ਕਿੰਨੇ ਵਜੇ ਜਾਣਾ ਉਹਨਾਂ ਨੇ ਮੇਰੇ ਨਾਲ ਚਲ ਜਾਣਾ। ਓਕੇ ਫਾਇਰ ਅਫਸਰ ਨੇ ਵੀ ਤੇ ਇਹਨੇ ਵੀ ਫਾਇਰ ਅਫਸਰ ਨੂੰ ਸਗੋਂ ਮੈਂ ਗਾਂ ਜਾ ਕੇ ਉਹ ਕਰਤਾਰਪੁਰ ਆਉਂਦਾ ਸੀ ਮੈਂ ਗਾਂ ਜਾ ਕੇ ਡੀ ਸੀ ਚੌਂਕ ਚਲਾ ਕੇ ਆਉਣਾ ਫਿਰ ਮੇਰੀ ਬਦਲੀ ਹੋ ਗਈ ਤੇ ਫਿਰ ਮੈਂ ਉਹ ਉੱਥੇ ਹੀ ਆ ਤੇ ਮੈਂ ਆਪਣਾ ਇੱਧਰ ਆਪਣੀ ਗੱਡੀ ਤੇ ਚਲਾਉਂਦਾ
जो ओने मेरे नाल जाना वापस कपूरथले जदों कितने उन्हें पुछा सर तुम जाना अज भी किन्ने बजे जाना मैं 9 बजे चल जाना हूं इतो तक मेरे को ते मेरा सरकारी ड्राइवर हैगा सी नीला मेरे नाल चलदा सी मेरी गड्डी च असी ओदे नाल ओ मेरे नाल मेरे को शाहकोट भी जांदा सी मेरे नाल मैथपुर भी जांदा सी मुख्य बेटियां हैगियां सी जी जी हां जी हां जी जी चलो थैंक यू सर बस थैंक यू जी थैंक यू इस तो बाद कोई गल नहीं हैगी ठीक जी फिर देखो मैं तुहानू इह भी दस दिंदा जदों ओ मेरी बदली हो गई आ ते ओनू मतलब के मैं कह तू अपना काम भी तू अपना चल जा उथे उथे भी चल की भी तू ओनू फिर पुछया गया ईओ नाल नहीं जांदा हां जी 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 कहिंदा यार मैं कहिंदा हुण ईओ साहब अगे आउंदे ईओ साहब हुण उधर चल जांदे आ हां जी जी ते मैं कहिंदा संपर्क नहीं हुंदा ते ओ इस करके नहीं हुण जैन साहब हुणां नूं मैं क्लीयर करता सी वैसे उहनां दे घर जाके जी हेमंत शर्मा नूं भी क्लीयर करता सी मैं कहा भरावा आ गल आ निक्की मोटी गल है इन्हनूं मतलब कोई एड्डी वड्डी गल ना बनाई ठीक है जी ठीक है जी ठीक है सर थैंक यू जी उहनां दे घर जा के क्लीयर कीता सी मैं ठीक है जी थैंक यू जी हां जी हेलो योगेश जी फायरमैन बट नौकरी तुसी नजायज ढंग दे नाल पूर्व ईओ नकोदर रणदीप वडैच जी दे नाल करदे रहे हो ਮਤਲਬ ਤੁਸੀਂ ਕਦੀ ਉਹਨਾਂ ਨਾਲ ਨਹੀਂ ਗਏ ਨਹੀਂ ਨਹੀਂ ਜੀ ਮੈਂ ਕਦੀ ਵੀ ਨਹੀਂ ਗਿਆ ਔਨ ਡਿਊਟੀ ਮੈਂ ਕਦੀ ਗਿਆ ਨਹੀਂ ਮੇਰਾ ਤੁਸੀਂ ਰਜਿਸਟਰ ਚੈੱਕ ਕਰ ਸਕਦੇ ਹੋ ਬਕਾਇਦਾ ਜਾ ਕੇ ਆਪਣੀ ਲੌਗ ਬੁੱਕ ਚੈੱਕ ਕਰ ਸਕਦੇ ਹੋ ਜੀ ਸਰ ਮੇਰੀ ਡਿਊਟੀ ਹਮੇਸ਼ਾ ਪੈਂਦੀ ਰਹੀ ਹੈ ਜੀ ਮੈਂ ਕਦੀ ਵੀ ਨਹੀਂ ਗਿਆ ਜੀ ਤੇ ਸਰ ਆਫ ਡਿਊਟੀ ਉਹਨਾਂ ਨਾਲ ਐਜ਼ ਅ ਡਰਾਈਵਰ ਜਾਂਦੇ ਰਹੇ ਕਿਤੇ ਨਹੀਂ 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 ਜੀ ਆਫ ਡਿਊਟੀ ਵੀ ਨਹੀਂ ਐਕਚੁਅਲੀ ਇਦਾਂ ਜੀ ਜਿੱਦਾਂ ਮੈਂ ਕਪੂਰਥਲੇ ਤੋਂ ਮੇਰੀ ਡਿਊਟੀ ਜਿੱਦਾਂ 4 ਵਜੇ ਮੁੱਕਦੀ ਆ ਜੀ ਤੇ ਉਹ ਉਹਨਾਂ ਨੂੰ 5 ਵਜੇ ਆਫ ਹੁੰਦੀ ਮੈਂ ਉਹਨਾਂ ਦੇ ਨਾਲ ਕਪੂਰਥਲੇ ਵਾਪਸ ਆ ਜਾਂਦਾ ਹਾਂ ਕਿ ਮੇਰਾ ਕਿਰਾਇਆ ਨਾ ਲੱਗੇ ਤੁਹਾਡੀ ਕਿੰਨੇ ਤੋਂ ਕਿੰਨੇ ਡਿਊਟੀ ਹੁੰਦੀ ਜੀ ਡਿਊਟੀ ਜੀ ਮੇਰੀ ਹੁਣ 3 ਸ਼ਿਫਟਾਂ ਹੁੰਦੀਆਂ ਆਪਣੀ ਫਾਇਰ ਬ੍ਰਿਗੇਡ ਦੀਆਂ ਸਵੇਰੇ 8 ਤੋਂ 4 4 ਤੋਂ 12 ਤੇ 12 ਤੋਂ 8 ਤੁਸੀਂ ਕਿਹੜੀ ਕਰਦੇ ਸੀ ਜੀ ਹੁਣ ਇਹ ਤਾਂ ਚੇਂਜ ਹੁੰਦੀ ਰਹਿੰਦੀ ਹੈ ਜੀ ਚੇਂਜ ਹੁੰਦੀ ਰਹਿੰਦੀ ਅੱਛਾ ਜੀ ਹਾਂਜੀ ਹਾਂਜੀ ਹੁਣ ਜਿੱਦਾਂ ਸਮ ਟਾਈਮ ਜਦੋਂ ਮੇਰੀ ਡਿਊਟੀ 8 ਤੋਂ ਤੇ 4 ਆ ਗਈ ਜੀ ਜੀ ਤੇ ਉਸ ਦਿਨ ਫਿਰ ਮੈਂ ਯੂ ਸਾਹਿਬ ਨਾਲ ਘਰੇ ਚੱਲ ਜਾਣਾ ਸੀ ਵਾਪਸ ਕਿ ਇਕੱਠੇ ਚਲੇ ਗਏ ਵਾਪਸ ਹਾਂਜੀ ਹਾਂਜੀ ਹੋਰ ਤਾਂ ਇਹ ਤਾਂ ਹੁਣ ਗਲਤ ਕੰਪਲੇਂਟ ਕਰਤੀ ਕਿਸੇ ਨੇ ਜੀ ਤੁਹਾਨੂੰ ਵੀ ਪਤਾ ਤੇ ਤੁਹਾਡੇ ਫਾਇਰ ਸੇਫਟੀ ਅਫਸਰ ਨੇ ਚਰਨਜੀਤ ਸਿੰਘ ਜੀ ਹਾਂਜੀ ਹਾਂਜੀ ਜੀ ਹੁਣੇ ਉਹਨਾਂ ਨਾਲ ਗੱਲ ਹੋਈ ਉਹ ਕਹਿੰਦੇ ਜੀ ਇਹ ਨਾਈਟ ਡਿਊਟੀ ਕਰਦੇ ਸੀ ਤੇ ਡੇ ਟਾਈਮ ਤੇ ਉਹਨਾਂ ਨਾਲ ਡਿਊਟੀ ਦਿੰਦੇ ਸੀਗੇ ਨਹੀਂ ਨਹੀਂ ਉਹਨਾਂ ਨੇ ਤੇ ਔਨ ਰਿਕਾਰਡ ਇਹ ਗੱਲ ਕਹੀ ਹੈ ਜੀ ਹਾਂਜੀ ਸੀਨੀਅਰ ਅਫਸਰ ਨੇ ਤੁਹਾਡੇ ਫਾਇਰ ਸੇਫਟੀ ਅਫਸਰ ਚਰਨਜੀਤ ਸਿੰਘ ਜੀ मतलब झूठी है बेबुनियाद है जी जी पिछो भी चक देख लो आपस हो सकती है ਚਰਨਜੀਤ ਸਿੰਘ ਜੀ ਬੋਲ ਰਹੇ ਜੀ ਫਾਇਰ ਸੇਫਟੀ ਅਫਸਰ ਨਕੋਦਰ ਤੋਂ ਜੀ ਹਾਂਜੀ ਚਰਨਜੀਤ ਜੀ ਸਤਿ ਸ੍ਰੀ ਅਕਾਲ ਜੀ ਕੁਮਾਰ ਅਮਿਤ ਬੋਲ ਰਿਹਾ ਜੀ HNI TV ਹੌਟ ਨਿਊਜ਼ ਇੰਡੀਆ ਜਲੰਧਰ ਤੋਂ ਜੀ ਹਾਂਜੀ ਸਰ ਇੱਕ ਨਾ ਤੁਹਾਡੇ ਕੋਲ ਡਰਾਈਵਰ ਹੈਗੇ ਨੇ ਯੋਗੇਸ਼ ਜੀ ਹਾਂਜੀ ਉਹਨਾਂ ਦੇ ਖਿਲਾਫ਼ ਨਾ ਇੱਕ ਕੰਪਲੇਂਟ ਕੀਤੀ ਹੋਈ ਆ ਗੌਰਵ ਜੈਨ ਜੀ ਵੱਲੋਂ ਵੀ ਉਹ ਨੌਕਰੀ ਐਜ਼ ਅ ਫਾਇਰਮੈਨ ਕਰਦੇ ਰਹੇ ਸੈਲਰੀ ਇੱਥੋਂ ਡਰਾਅ ਕਰਦੇ ਰਹੇ ਬਟ ਉਹ ਜਿਹੜੀ ਜੌਬ ਸੀ ਉਹ ਇਲੀਗਲੀ ਨਜਾਇਜ਼ ਤਰੀਕੇ ਦੇ ਨਾਲ ਪੂਰਵ ਈਓ ਜਿਹੜੇ ਸੀਗੇ ਉਹਨਾਂ ਦੇ ਨਾਲ ਵੜੈਚ ਸਾਹਿਬ ਦੇ ਨਾਲ ਕਰਦੇ ਰਹੇ ਜੀ ਹਾਂਜੀ ਤੇ ਇਸ ਦੇ ਬਾਰੇ ਜਾਣਕਾਰੀ ਹੈ ਸਰ ਆਪ ਨੂੰ ਜੀ ਕੋਈ ਨਹੀਂ ਸਰ ਪਤਾ ਕਿੱਦਾਂ ਜੀ ਡਿਊਟੀ ਜਿਹਦਾ ਨਾਈਟ ਕਰਦਾ ਸੀ ਜੀ ਦਿਨ ਨੂੰ ਫ੍ਰੀ ਹੁੰਦਾ ਸੀ ਜੀ ਸਰ ਉਹ ਨਾਲ ਉਹਦਾ ਡਿਊਟੀ ਕਰਦਾ ਡਿਊਟੀ ਉਹਦੀ 12 ਘੰਟੇ ਰਾਤ ਨੂੰ ਡਿਊਟੀ ਕਰਕੇ ਜਦੋਂ ਸ਼ਾਮਾਂ ਦੀ ਹੁਣ ਡਿਊਟੀ ਕਰਦਾ ਉਹ 12 ਹੁਣ ਵੀ ਡਿਊਟੀ ਇਹਦੇ ਕਰਦੇ ਆ ਜੀ ਚਾਰ ਡਰਾਈਵਰ ਸਾਡੇ ਕੋਲ ਸ਼ਿਫਟ ਵਾਈਜ਼ ਡਿਊਟੀ ਕਰਦੇ ਜੀ ਜੀ ਸਰ ਜੀ ਸਰ
ਤੇ ਸਰ ਮਤਲਬ ਉਹ ਨਾਈਟ ਡਿਊਟੀ ਉੱਥੇ ਕਰਦੇ ਸੀ ਤੇ ਡੇ ਟਾਈਮ ਤੇ ਫਿਰ ਉਹ ਈਓ ਸਾਹਿਬ ਦੇ ਨਾਲ ਉਹਦਾ ਮਤਲਬ ਨਾਲ ਲੈ ਜਾਂਦੇ ਉਹਦਾ ਲੈ ਜਾਂਦੇ ਉਹ ਨਾਲ ਲੈ ਜਾਂਦੇ ਸੀ ਉਹਦਾ ਕਪੂਰਥਲੇ ਦੇ ਕਪੂਰਥਲੇ ਦੇ ਕਰਕੇ ਕਪੂਰਥਲੇ ਦੇ ਕਰਕੇ ਉਹ ਡੇ ਟਾਈਮ ਤੇ ਉਹਨਾਂ ਨਾਲ ਡਿਊਟੀ ਦੇ ਲੈਂਦੇ ਸੀਗੇ ਹਾਂਜੀ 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 ਠੀਕ ਹੈ ਸਰ ਉਹ ਕਹਿੰਦੇ ਕਿਹੜੇ ਚਲੋ ਨਾਲ ਲੋਕਲ ਸੀ ਤਾਂ ਕਰਕੇ ਕਹਿੰਦੇ ਚਲੋ ਨਾਲ ਘਰ ਵੀ ਜਾਣਾ ਜੀ ਸਰ ਜੀ ਸਰ ਜੀ ਸਰ ਨਾਲ ਹੀ ਤਾਂ ਜੀ ਆਓ ਈਓ ਸਾਹਿਬ ਨੂੰ ਵੀ ਫਾਇਦਾ ਹੋ ਜਾਂਦਾ ਸੀ ਇੱਕ ਡਰਾਈਵਰ ਉਹਨਾਂ ਨੂੰ ਨਾਲ ਮਤਲਬ ਮਿਲ ਜਾਂਦਾ ਸੀ ਹਾਂਜੀ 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 ਠੀਕ ਹੈ ਸਰ ਠੀਕ ਹੈ ਜੀ ਹੈਲੋ ਚਰਨਜੀਤ ਸਿੰਘ ਜੀ ਬੋਲ ਰਹੇ ਜੀ ਫਾਇਰ ਸੇਫਟੀ ਅਫਸਰ ਨਕੋਦਰ ਤੋਂ ਜੀ ਹਾਂਜੀ ਚਰਨਜੀਤ ਜੀ ਸਤਿ ਸ਼੍ਰੀ ਅਕਾਲ ਜੀ ਕੁਮਾਰ ਅਮਿਤ ਬੋਲ ਰਿਹਾ ਜੀ HNI TV ਹੌਟ ਨਿਊਜ਼ ਇੰਡੀਆ ਜਲੰਧਰ ਤੋਂ ਜੀ ਹਾਂਜੀ ਸਰ ਇੱਕ ਨਾ ਤੁਹਾਡੇ ਕੋਲ ਡਰਾਈਵਰ ਹੈਗੇ ਨੇ ਯੋਗੇਸ਼ ਜੀ ਹਾਂਜੀ ਉਹਨਾਂ ਦੇ ਖਿਲਾਫ ਨਾ ਇੱਕ ਕੰਪਲੇਂਟ ਕੀਤੀ ਹੋਈ ਹੈ ਗੌਰਵ ਜੈਨ ਜੀ ਵੱਲੋਂ ਵੀ ਉਹ ਨੌਕਰੀ ਐਜ਼ ਅ ਫਾਇਰਮੈਨ ਕਰਦੇ ਰਹੇ ਸੈਲਰੀ ਇੱਥੋਂ ਡਰਾ ਕਰਦੇ ਰਹੇ ਬਟ ਉਹ ਜਿਹੜੀ ਜੌਬ ਸੀ ਉਹ ਇਲੀਗਲੀ ਨਜਾਇਜ਼ ਤਰੀਕੇ ਦੇ ਨਾਲ ਪੂਰਵ ਈਓ ਜਿਹੜੇ ਸੀਗੇ ਉਹਨਾਂ ਦੇ ਨਾਲ ਵੜੈਕ ਸਾਹਿਬ ਦੇ ਨਾਲ ਕਰਦੇ ਰਹੇ ਜੀ ਹਾਂਜੀ ਤੇ ਇਸ ਦੇ ਬਾਰੇ ਜਾਣਕਾਰੀ ਹੈ ਸਰ ਆਪ ਨੂੰ ਜੀ ਕੋਈ ਨਹੀਂ ਸਰ ਪਤਾ ਕਿੱਦਾਂ ਜੀ ਡਿਊਟੀ ਜਿਹਦਾ ਨਾਈਟ ਕਰਦਾ ਸੀ ਜੀ ਦਿਨ ਨੂੰ ਫ੍ਰੀ ਹੁੰਦਾ ਸੀ ਜੀ ਸਰ ਉਹ ਨਾਲ ਉਹਦਾ ਡਿਊਟੀ ਕਰਦਾ ਡਿਊਟੀ ਉਹਦੀ 12 ਘੰਟੇ ਰਾਤ ਨੂੰ ਡਿਊਟੀ ਕਰਕੇ ਜਦੋਂ ਸ਼ਾਮਾਂ ਦੀ ਹੁਣ ਡਿਊਟੀ ਕਰਦਾ ਉਹ 12 ਘੰਟੇ ਹੁਣ ਵੀ ਡਿਊਟੀ ਅਜੇ ਤੇ ਕਰਦੇ ਆ ਜੀ ਚਾਰ ਡਰਾਈਵਰ ਸਾਡੇ ਕੋਲ ਸ਼ਿਫਟ ਵਾਈਜ਼ ਡਿਊਟੀ ਕਰਦੇ ਜੀ ਜੀ ਸਰ ਜੀ ਸਰ ਤੇ ਸਰ ਮਤਲਬ ਉਹ ਨਾਈਟ ਡਿਊਟੀ ਉੱਥੇ ਕਰਦੇ ਸੀ ਤੇ ਡੇ ਟਾਈਮ ਤੇ ਫਿਰ ਉਹ ਈਓ ਸਾਹਿਬ ਦੇ ਨਾਲ ਉਹਦਾ ਮਤਲਬ ਨਾਲ ਲੈ ਜਾਂਦੇ ਉਹਦਾ ਲੈ ਜਾਂਦੇ ਉਹ ਨਾਲ ਲੈ ਜਾਂਦੇ ਸੀ ਉਹਦਾ ਕਪੂਰਥਲੇ ਦੇ ਕਪੂਰਥਲੇ ਦੇ ਕਰਕੇ ਕਪੂਰਥਲੇ ਦੇ ਕਰਕੇ ਉਹ ਡੇ ਟਾਈਮ ਤੇ ਉਹਨਾਂ ਨਾਲ ਡਿਊਟੀ ਦੇ ਲੈਂਦੇ ਸੀਗੇ ਹਾਂਜੀ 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 ਠੀਕ ਹੈ ਸਰ ਉਹ ਕਹਿੰਦੇ ਕਿਹੜੇ ਚਲੋ ਨਾਲ ਲੋਕਲ ਸੀ ਤਾਂ ਕਰਕੇ ਕਹਿੰਦੇ ਚਲੋ ਨਾਲ ਘਰ ਵੀ ਜਾਣਾ ਜੀ ਸਰ ਜੀ ਸਰ ਕਮਲ ਮਨਾਲੇ ਤੇ ਜੀ ਆਓ ਈਓ ਸਾਹਿਬ ਨੂੰ ਵੀ ਫਾਇਦਾ ਹੋ ਜਾਂਦਾ ਸੀ ਇੱਕ ਡਰਾਈਵਰ ਉਹਨਾਂ ਨੂੰ ਨਾਲ ਮਤਲਬ ਮਿਲ ਜਾਂਦਾ ਸੀ ਹਾਂਜੀ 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 ਠੀਕ ਹੈ ਸਰ ਠੀਕ ਹੈ ਜੀ ਥੈਂਕ ਯੂ ਸੋ ਮਚ ਸਰ ਥੈਂਕ ਯੂ ਜੀ ਹੈਲੋ ਹੈਲੋ SDM ਨਕੋਦਰ ਮਿਸਟਰ ਰਣਦੀਪ ਬੋਲ ਰਹੇ ਜੀ ਹਾਂਜੀ ਹਾਂਜੀ ਗੁੱਡ ਆਫਟਰਨੂਨ ਸਰ ਕੁਮਾਰ ਅਮਿਤ ਬੋਲ ਰਹੇ ਜੀ HNI TV ਹੌਟ ਨਿਊਜ਼ ਇੰਡੀਆ ਜਲੰਧਰ ਤੋਂ ਜੀ ਹਾਂਜੀ ਜੀ ਸਰ ਇੱਕ ਨਾ ਤੁਹਾਡੇ ਕੋਲੋਂ ਗੱਲ ਪੁੱਛਣੀ ਸੀਗੀ ਵੀ ਇੱਕ ਲੈਟਰ ਤੁਹਾਨੂੰ DC ਦਫ਼ਤਰੋਂ ਆਈ ਹੋਈ ਹੈ ਲਗਭਗ 2 ਮਹੀਨੇ ਪਹਿਲੇ 6/6/2022 ਨੂੰ ਕੰਪਲੇਂਟ ਸੀ ਫਰੋਮ ਮਿਸਟਰ ਗੌਰਵ ਜੈਨ ਰਿਗਾਰਡਿੰਗ ਸਮ ਫਾਇਰਮੈਨ ਪੋਸਟਡ ਇਨ ਫਾਇਰ ਡਿਪਾਰਟਮੈਂਟ ਨਕੋਦਰ who was being used for his personal jobs by then EO Mr. Randeep Singh Vadaich okay okay sir ਉਹਦੇ ਚ ਤੁਸੀਂ ਸਰ ਆਪ ਜੀ ਵੱਲੋਂ ਕੋਈ ਸਰ ਕਾਰਵਾਈ ਜਾਂ ਆਪ ਜੀ ਵੱਲੋਂ ਕੋਈ ਸਰ ਇਨਵੈਸਟੀਗੇਸ਼ਨ ਸਰ ਉਲੀਕੀ ਗਈ ਸਰ ਹਾਂਜੀ ਮੈਨੂੰ ਚੈੱਕ ਕਰਨਾ ਪੈਣਾ ਉਹਨਾਂ ਆਫਿਸ ਮੇਰੇ ਟਾਈਮ ਤੇ ਮੈਨੂੰ ਐਗਜ਼ੈਕਟਲੀ ਯਾਦ ਨਹੀਂ ਮੈਂ ਚੈੱਕ ਕਰ ਲੈਣਾ ਆਫਿਸ ਕੀ ਹੋਇਆ ਹੋਇਆ ਮੈਂ ਚੈੱਕ ਕਰਕੇ ਦੱਸ ਦਿੰਦਾ ਹਾਂਜੀ ਠੀਕ ਹੈ ਸਰ ਥੈਂਕ ਯੂ ਜੀ ਹਾਂਜੀ ਅੱਛਾ ਦੋਸਤੋ ਇਸ ਮਾਮਲੇ ਦੇ ਉੱਪਰ ਅਸੀਂ ਆਪਣੀ ਪੂਰੀ ਨਜ਼ਰ ਬਣਾ ਕੇ ਰੱਖੀ ਹੋਈ ਹੈ ਜਿਸ ਤਰ੍ਹਾਂ ਹੀ ਨਵਾਂ ਅਪਡੇਟ ਕੋਈ ਆਏਗਾ ਅਸੀਂ ਤੁਹਾਡੇ ਸਾਹਮਣੇ ਉਹ ਵੀ ਲੈ ਕੇ ਹਾਜ਼ਰ ਹੋਵਾਂਗੇ ਔਰ ਅਗਰ ਤੁਹਾਨੂੰ ਇਹ ਸਾਡਾ ਜਿਹੜਾ ਐਪੀਸੋਡ ਹੈ ਅੱਛਾ ਲੱਗਾ ਹੈ ਤੁਸੀਂ ਇਹਨੂੰ ਵੱਧ ਤੋਂ ਵੱਧ ਲਾਈਕ ਕਰੋ ਸ਼ੇਅਰ ਕਰੋ ਕਮੈਂਟ ਕਰੋ ਅਗਰ ਤੁਹਾਡੇ ਕੋਲ ਵੀ ਕੋਈ ਇਹੋ ਜਿਹਾ ਮਾਮਲਾ ਹੈ ਜਿਸ ਵਿੱਚ ਤੁਹਾਡੇ ਆਸ ਪਾਸ ਕਿਸੇ ਸਰਕਾਰੀ ਅਧਿਕਾਰੀ ਜਾਂ ਕਰਮਚਾਰੀ ਵੱਲੋਂ ਰਿਸ਼ਵਤ ਮੰਗੀ ਜਾਂਦੀ ਹੈ ਜਾਂ ਕੋਈ ਗਲਤ ਕੰਮ ਕੀਤਾ ਜਾਂਦਾ ਹੈ ਤੁਸੀਂ ਉਹ ਸਾਨੂੰ ਸਾਡੇ ਵਟਸਐਪ ਨੰਬਰ ਦੇ ਉੱਪਰ ਦੱਸ ਸਕਦੇ ਹੋ ਸਾਨੂੰ ਫੋਨ ਕਰ ਸਕਦੇ ਹੋ ਸਾਨੂੰ ਉਹਦੇ ਬਾਰੇ ਕੋਈ ਫੋਟੋ ਵੀਡੀਓ ਕੁਛ ਵੀ ਭੇਜ ਸਕਦੇ ਹੋ ਅਸੀਂ ਪੂਰੀ ਕੋਸ਼ਿਸ਼ ਕਰਾਂਗੇ ਵੀ ਸੰਬੰਧਿਤ ਅਧਿਕਾਰੀਆਂ ਨਾਲ ਗੱਲਬਾਤ ਕਰਕੇ ਉਸ ਮਾਮਲੇ ਨੂੰ ਵੀ ਅਸੀਂ ਪੂਰੀ ਤਰ੍ਹਾਂ ਉਜਾਗਰ ਕਰੀਏ ਔਰ ਜਿੱਥੇ ਤੱਕ ਇਸ ਮਾਮਲੇ ਦਾ ਸਵਾਲ ਹੈ ਇਸ ਮਾਮਲੇ ਨੂੰ ਲੈ ਕੇ ਵੀ ਅਸੀਂ ਜਲੰਧਰ ਦੇ ਜਿਹੜੇ ADC ਅਰਬਨ ਡਿਵੈਲਪਮੈਂਟ ਨੇ ਜਿਹੜੇ ਸੰਬੰਧਿਤ ਪੱਖ ਨੇ ਜਿਨ੍ਹਾਂ ਦੇ ਉੱਪਰ ਆਰੋਪ ਲੱਗੇ ਨੇ ਔਰ DC ਜਲੰਧਰ ਇਹਨਾਂ ਨਾਲ ਵੀ ਅਸੀਂ ਗੱਲਬਾਤ ਕਰਕੇ ਉਹਨਾਂ ਦਾ ਪੱਖ ਵੀ ਤੁਹਾਡੇ ਸਾਹਮਣੇ ਲਿਆਉਣ ਦੀ ਪੂਰੀ ਕੋਸ਼ਿਸ਼ ਕਰਾਂਗੇ ਤੁਸੀਂ ਤਦ ਤੱਕ ਦੇਖਦੇ ਰਹੋ ਹੌਟ ਨਿਊਜ਼ ਇੰਡੀਆ ਬਣੇ ਰਹੋ ਸਾਡੇ ਨਾਲ ਨਮਸਕਾਰ ਜੈ ਹਿੰਦ